हर रोज सीबीआई, रोज ईडी, रोज एनआईए रेड कर रही। तो उन्होंने राय दी कि सारिया के दफ्तर के उत्ते भाजपा का झंडा ला दो। तो मैं तुहानू भी कहना चाहना, लेट अस मूव फॉरवर्ड। हुण कल नूं सानू मजबूर ना कर दिओ कहनू कि विजिलेंस के दफ्तर के उत्ते भी आम आदमी पार्टी का झंडा ला दी। ये कब तो बाहर निकली है, कुछ नहीं लपना ये आ गल। बिल्कुल अच्छी राय दी। एक मिनट मेरी सुनो, फिर कर लो तुम रांझा राजी, असी ये जरूर करो, जरूर करो। फिर ए करो, फिर अपने वाल भी ध्यान करो। फिर कौन जी तुसी? ओ मैनू सूरजे वाले दा नहीं पता, आपां अपनी गल कर। फिर एक मिनट, फिर मेरी गल सुन लो ना। मैं नहीं ये गल कही विजिलेंस ना, मैं क्या फिर बराबर करो। फिर आ सराड़ी साहब तुसी ड्रॉप कीते ने, ये की गल, ये वखरे ने। व्हाई हैव यू ड्रॉप्ड हिम? ਕਿਹੜੇ 40 ਆ ਦੀ ਸਭ ਲੈ ਕੇ ਗਏ ਸੀ ਸੋਨੀਆ ਗਾਂਧੀ ਕੋਲੇ? ਕਿਆ 40 ਜਿਹੜੇ ਨੇ? ਕਿਹੜੀ 40 ਆ ਦੀ? 40 ਦੀ ਲਿਸਟ ਦਿੱਤੀ ਸੀ ਉਸੋਂ ਕਿਹਾ ਗਿਆ ਹਾਈ ਕਮਾਂਡ ਵੱਲੋਂ ਕਿ ਲਿਸਟ ਦੱਬ ਲਓ, ਕਾਂਗਰਸ ਦੀ ਬਦਨਾਮੀ ਹੋਊਗੀ। ਮੇਰੀ ਗੱਲ ਸੁਣੋ, ਤੁਸੀਂ ਪੰਜਾਬ ਦੀ ਬਦਨਾਮੀ ਝੱਲੋਗੇ ਪਰ ਕਾਂਗਰਸ ਦੀ ਨਹੀਂ ਝੱਲਦੇ। ਮਾਨ ਸਾਹਿਬ ਮੇਰੀ ਬੇਨਤੀ ਸੁਣ ਲਓ ਜੀ, ਮੈਂ ਤੁਹਾਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵਿਜੀਲੈਂਸ ਆਮ ਆਦਮੀ ਪਾਰਟੀ ਦੀ ਦਸ਼ਾ ਲਾ ਦਈਏ। ਤੇ ਮੇਰੀ ਸੁਣ ਲਓ, ਮੇਰੀ ਸੁਣ ਲਓ, ਤੁਸੀਂ ਵੋਟ ਆਉਣਗੇ ਜੀ? ਜ਼ਰੂਰ ਕਰੋ, ਜ਼ਰੂਰ ਕਰੋ, ਜ਼ਰੂਰ ਕਰੋ। ਫਿਰ ਆਪਣੀ ਵੀ ਤਿਆਰੀ ਰੱਖਿਓ। ਚੰਦ ਦੇਣੀ ਲੱਗਣੇ ਨੇ, ਚੰਦ ਦੇਣੀ ਲੱਗਣੇ ਨੇ ਦਿੱਲੀ ਵਾਲੇ ਆ ਕੇ ਤੁਹਾਡੇ ਗੁਆਂਢ ਚ ਪੈਣ ਵਾਲੇ ਦੇ। ਬਾਬਾ ਫਿਰ ਠੀਕ ਹੈ, ਆਪਣੀ ਪਾਰਟੀ ਬਚਾ ਲਓ, ਤੁਸੀਂ ਆਪਣੀ ਪਾਰਟੀ ਬਚਾ ਲਓ ਪਹਿਲਾਂ ਬਾਅਦ ਦੇਖਾਂਗੇ। ਅਸੀਂ ਬਚੇ ਹੀ ਬਚੇ ਆ, ਸਾਨੂੰ ਕੋਈ ਫਿਕਰ ਨਹੀਂ, ਮੈਂ ਤਾਂ ਤੁਹਾਨੂੰ ਬਚਾ ਲਵਾਂਗਾ। ਤੁਸੀਂ ਇਹ ਕੀ ਕਹਿਣਾ ਚਾਹੁੰਦੇ ਹੋ ਕਿ ਆਪਣੀ ਵੀ ਤੇਰੀ ਰੱਖਿਓ? ਮਤਲਬ ਥ੍ਰੈਟ ਕਰ ਰਹੇ ਹੋ ਤੁਸੀਂ? ਕਿਹਨੂੰ ਕਿ ਤੁਸੀਂ ਆਪਣੀ ਵੀ ਤੇਰੀ ਰੱਖਿਓ? ਤੁਹਾਡੀ ਵੀ ਤਿਆਰੀ ਹੈ, ਜਿਹੜਾ ਸਾਡੇ ਚੋਂ ਗਲਤੀ ਕਰੂਗਾ ਉਹ ਵੀ ਅੰਦਰ ਜਾਊਗਾ। ਉਹੀ ਤੁਹਾਡੇ ਇੱਥੇ ਬਾਜਵਾ ਸਾਹਿਬ, ਜਿਹੜਾ ਸਾਡੇ ਚੋਂ ਗਲਤੀ ਕਰੇਗਾ ਉਹ ਵੀ ਅੰਦਰ ਜਾਊਗਾ। ਪਰ ਆਪਣੇ ਵਾਲਿਆਂ ਨੂੰ ਬਚਾਓ ਨਾ ਕਿ ਵਿਜੀਲੈਂਸ ਤੇ ਝੰਡਾ ਲਾ ਦਿਓ। ਕੀ ਤੇ ਕਰ ਕੀ ਰਹੇ ਹੋ? ਕੀ ਕਰ ਰਹੇ? ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ। 4 ਦਿਨ ਤੁਸੀਂ ਉਹ ਬਠਿੰਡੇ ਵਾਲਾ ਫੜਿਆ ਕਿਉਂ ਨਹੀਂ ਆ ਪਹਿਲੇ ਜੀ? ਉਹ ਅੰਦਰ ਹੈ ਜੀ। ਨਹੀਂ ਉਹ ਹੁਣ ਅੰਦਰ ਹੋਇਆ? ਨਹੀਂ ਤੁਸੀਂ ਤਾਂ ਆ ਬੈਠੇ ਨੇ, ਥੋੜਾ ਤਾਂ ਅਜੇ ਬੈਠੇ ਨੇ। ਇੱਥੇ ਕਿਹੜੇ? ਇੱਥੇ ਬੈਠੇ ਨੇ। ਮੈਂ ਦੱਸ ਦੇਣਾ ਕਿਹੜੇ ਬੈਠੇ ਨੇ? ਬੈਠੀ ਦੇ ਜਿਨ੍ਹਾਂ ਦੇ ਗੈਂਗਸਟਰ ਨਾਲ ਨਾਮ ਜੁੜਦੇ ਨੇ। ਉਹਦਾ ਮਤਲਬ ਨਾਮ ਜੁੜਦੇ ਆ ਗੈਂਗਸਟਰ ਨਾਲ? ਉਹਦਾ ਮਤਲਬ ਚੀਫ ਮਿਨਿਸਟਰ ਦੀ ਇਨਕੁਆਇਰੀ ਤੋਂ ਬਿਨਾਂ ਕਿਸੇ ਚੀਜ਼ ਦੀ ਜਾਂਚ ਕਰਨ ਨੂੰ ਇਹ ਕਿਸੇ ਚੀਜ਼ ਦੀ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ, ਟਾਈਮ ਤਾਂ ਲੱਗਦਾ ਹੈ। ਤੁਸੀਂ ਬਿਨਾਂ ਇਨਵੈਸਟੀਗੇਸ਼ਨ ਤੋਂ ਬਿਨਾਂ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ, ਕਿਸੇ ਟੀਮ ਦੀ ਜਾਂਚ ਕਰਨ ਨੂੰ ਟਾਈਮ ਤਾਂ ਲੱਗਦਾ ਹੈ। ਤੁਸੀਂ ਸਬਰ ਕਰੋ, ਮੈਂ ਕਾਂਗਰਸੀ ਨੂੰ ਬੇਨਤੀ ਕਰਦਾ, ਸਬਰ ਕਰੋ, ਸਭ ਦੀ ਵਾਰੀ ਆਊਗੀ। ਚਲੋ ਠੀਕ ਹੈ, ਕਰੋ ਤੁਸੀਂ, ਕਰੋ ਤੁਸੀਂ। ਫਿਰ ਬੋਲ ਕੇ ਉਹਦਾ ਮਤਲਬ ਤੁਸੀਂ ਕਿਸੇ ਕਿਸਮ ਦੀ ਗੱਲ ਤੁਹਾਨੂੰ ਸਮਝ ਨਹੀਂ ਆ ਰਹੀ, ਤੁਸੀਂ ਕਰੋ। ਫਿਰ ਆਪਣੀ ਵੀ ਤਿਆਰੀ ਸੋਧੀਏ ਤੋਂ ਬਾਅਦ ਰੱਖੋ, ਫਿਰ ਇੱਕ ਅੱਧੇ ਆਪਣੇ ਨੂੰ ਵੀ ਨਾਲ ਹੀ ਕਰਾਓਗੇ। ਕਰ ਸਾਹਿਬ, ਜਿਹਨੇ ਪੰਜਾਬ ਦਾ ਇੱਕ ਵੀ ਪੈਸਾ ਖਾਧਾ ਤੇ ਉਹ ਪੈਸੇ ਬਾਰੇ ਕੋਈ ਬੰਦਾ ਕਹੇ ਮੇਰੇ ਤੋਂ ਹਿਸਾਬ ਨਾਲ ਲਈ, ਇਹੋ ਜਿਹੀ ਗੱਲ ਮੈਨੂੰ ਸਮਝ ਨਹੀਂ ਆਉਂਦੀ। ਅਸੀਂ ਕਿਸੇ ਨੇ ਨਹੀਂ ਕਿਹਾ ਕਿ ਕੋਈ ਹਿਸਾਬ ਨਾ ਲਓ, ਅਸੀਂ ਇਹ ਬਿਲਕੁਲ ਨਹੀਂ ਕਿਹਾ, ਅਸੀਂ ਤਾਂ ਕਿਹਾ ਫਿਰ ਆਪਣਾ ਹਿਸਾਬ ਦੋ। ਚੇਅਰ ਨੋਟਿਸ ਕੀਤਾ ਜਾਵੇ? ਫਿਰ ਤੁਹਾਡੇ ਸਰਦਾਰੀ ਸਾਹਿਬ ਬਾਹਰ ਕਿਸ ਤਰ੍ਹਾਂ ਨੇ? ਤੁਸੀਂ ਡ੍ਰੌਪ ਕੀਤਾ, ਵਾਈ ਹੀ ਹੈਜ਼ ਨਾਟ ਬੀਨ ਪੁੱਟ ਇਨ? ਬਾਜਵਾ ਜੀ, ਕੇਸ ਕਿਉਂ ਨਹੀਂ ਰਜਿਸਟਰ ਕੀਤਾ? ਬਾਜਵਾ ਜੀ, ਚੇਅਰ ਨੋਟਿਸ ਕੀਤਾ ਜਾਵੇ? ਫਿਰ ਕੇਸ ਕਿਉਂ ਨਹੀਂ ਰਜਿਸਟਰ ਕੀਤਾ ਡੀਐਮ ਸਾਹਿਬ? ਸਰ, ਇਹਨਾਂ ਨੂੰ ਕਿਉਂ ਨਹੀਂ ਅੰਦਰ ਖੜਿਆ ਜੀ? ਜਿਹੜੇ ਇੱਥੇ ਬੈਠੇ ਸੀ ਫਰੰਟ ਰੋ ਵਾਲੇ, ਹਾਂ, 1.5 ਸਾਲ ਪਹਿਲਾਂ ਕਿੱਥੇ ਨੇ? ਨਹੀਂ ਉਹ ਕਿਤੇ ਵੀ ਹੋਣ। ਕੈਪਟਨ ਅਮਰਿੰਦਰ ਕਿੱਥੇ ਆ? ਸੁਨੀਲ ਜਾਖੜ ਕਿੱਥੇ ਆ? ਉਹ ਪਹਿਲੀ ਵਾਰ ਗੁਰਦੀਪ ਕਾਂਗੜ ਕਿੱਥੇ ਆ? ਬਲਵੀਰ ਸਿੱਧੂ ਕਿੱਥੇ ਆ? ਨਹੀਂ ਉਹ ਸਾਨੂੰ ਪੁੱਛਦੇ ਆ। ਮਨਪ੍ਰੀਤ ਬਾਦਲ ਕਿੱਥੇ ਆ? ਮਨਪ੍ਰੀਤ ਬਾਦਲ ਕਿੱਥੇ ਆ? ਨਹੀਂ ਨਹੀਂ, ਤੁਹਾਡਾ ਭਰਾ ਫਤਿਹ ਜੰਗ ਬਾਜਵਾ ਕਿੱਥੇ ਆ? ਉਹ ਕਿੱਥੇ ਹੋਏਗਾ? ਉਹ ਦੱਸ ਸਕਦੇ ਨੇ? ਉਹ ਤਾਂ ਉੱਧਰ ਚਲੇ ਗਏ। ਆ ਇਹ ਸੁਰਜੇ ਵਾਲਾ ਕਹਿ ਰਹੇ ਸੀਗੇ ਬੰਗਲੌਰ ਚ ਕਿ ਜੇ ਪਾਰਟੀ ਸੱਤਾ ਬਦਲ ਗਈ ਇਸਕਾ ਮਤਲਬ ਇਹ ਨਹੀਂ ਹੈ ਕਿ ਬੀਜੇਪੀ ਵਾਲੇ ਬਚ ਜਾਏਗੇ। ਇੱਥੇ ਅਸੀਂ ਇਹੀ ਗੱਲ ਕਹਿੰਦੇ ਹਾਂ, ਜੇ ਸੱਤਾ ਬਦਲ ਗਈ ਸੱਤਾ ਚ ਨਹੀਂ ਰਹੇ ਤਾਂ ਮਤਲਬ ਇਹ ਨਹੀਂ ਕਿ ਬਚ ਜਾਓਗੇ, ਚਾਹੇ ਬੀਜੇਪੀ ਚਲੇ ਜਾਓ ਚਾਹੇ ਟੀਜੇਪੀ ਚਲੇ ਜਾਓ, ਜੇ ਪੰਜਾਬ ਦਾ ਪੈਸਾ ਖਾਧਾ ਅੰਦਰ ਹੋਵੋਗੇ। ਮਾਨ ਸਾਹਿਬ ਕੋਈ ਨਹੀਂ, ਤੁਸੀਂ ਯੂ ਆਰ ਜਸਟ ਪਲੇਇੰਗ ਟੂ ਦੀ ਗੈਲਰੀ ਵਾਂਸ ਅਗੇਨ, ਯੂ ਆਰ ਜਸਟ ਪਲੇਇੰਗ ਟੂ ਦੀ ਗੈਲਰੀ। ਅਸੀਂ ਇਹ ਕਹਿ ਰਿਹਾ ਫਿਰ ਤਿਆਰੀ ਰੱਖੋ, ਇੱਥੇ ਵੀ ਕੰਮ ਆਰੰਭਿਆ ਗਿਆ ਡਟ ਕੇ, ਇੱਥੇ ਵੀ ਕੰਮ ਆਰੰਭਿਆ ਗਿਆ। ਜਿੱਦਣ ਅਸੀਂ ਤੁਹਾਨੂੰ ਦੱਸਣ ਤੇ ਆਏ ਤਾਂ ਤੁਹਾਡੇ ਕੋਲ ਸੁਣਿਆ ਨਹੀਂ ਜਾਣਾ, ਇੱਥੇ ਭੜਕੀ ਰਿਹਾ। ਕਰ ਲਓ ਸਾਡੇ ਤੇ ਜੋ ਕਰਨਾ, ਠੀਕ ਹੈ ਨਾ? ਗੱਲ ਮੁੱਕੀ, ਪਰ ਗੱਲ ਮੁੱਕੀ, ਪਰ ਇਹ ਗੱਲ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਰਾਜ ਇੱਕ ਮਿੰਟ, ਤੁਹਾਡੇ ਜਿਹੜੇ ਜਨਰਲ ਸੈਕਟਰੀ ਰਾਹੁਲ ਗਾਂਧੀ, ਉਹ ਬੜੇ ਵਧੀਆ ਤਰੀਕੇ ਨਾਲ ਸਵਾਲ ਉਠਾਉਂਦੇ ਨੇ ਅਡਾਨੀਆਂ ਦਾ ਮੋਦੀ ਨਾਲ ਰਿਸ਼ਤੇ ਬਾਰੇ ਆਵਾਜ਼ ਉਠਾਈ, ਠੀਕ ਹੈ ਜੀ। ਅਗਲੇ ਦਿਨ ਮੋਦੀ ਨੇ ਜਵਾਬ ਦਿੱਤਾ, ਉਸ ਦਿਨ ਉਹ ਆਏ ਨਹੀਂ, ਨੋ ਪ੍ਰੋਬਲਮ। ਪਰ ਕੱਲ੍ਹ ਮੈਂ ਛੱਤੀਸਗੜ੍ਹ ਗਿਆ, ਇਹ ਉਸ ਤੋਂ ਪਹਿਲਾਂ ਰਾਜਸਥਾਨ, ਤੇ ਛੱਤੀਸਗੜ੍ਹ ਤੇ ਰਾਜਸਥਾਨ ਦੇ ਵਿੱਚ ਅਡਾਨੀਆਂ ਨੂੰ ਤੁਸੀਂ ਮਾਇਨਾ ਦੇ ਰੱਖੀਆਂ ਨੇ, ਤੇ ਵੈਸੇ ਕਾਂਗਰਸ ਪਾਰਟੀ ਨੇ ਤੁਸੀਂ ਠੇਕੇ ਦੇ ਤੇ ਉਹਨੂੰ ਦਿੱਲੀ, ਕਾਂਗਰਸ ਪਾਰਟੀ ਅਡਾਨੀ ਨੂੰ, ਅਡਾਨੀ ਨੂੰ ਦਿੱਲੀ ਦੇ ਵਿੱਚ ਅਡਾਨੀ ਨੂੰ ਮਾਇਨਾ ਦੇ ਰੱਖੀ ਹੈ ਛੱਤੀਸਗੜ੍ਹ ਤੇ ਰਾਜਸਥਾਨ ਚ। ਗੱਲ ਸੁਣੋ ਤਾਂ ਤੁਸੀਂ, ਤੁਹਾਡੇ ਅਡਾਨੀ ਦੇ ਠੇਕੇ ਨੇ ਦਿੱਲੀ ਸਾਰੇ। ਬਹਿ ਜਾਓ, ਟੱਕੇ ਰਹੋ, ਟੱਕੇ ਰਹੋ, ਟੱਕੇ ਰਹੋ, ਇੱਥੇ ਵੀ ਦੋ ਕੋਈ ਨਾ ਕੋਈ ਟੱਕੇ ਰਹੋ, ਇੱਥੇ ਵੀ ਕੁਝ ਨਿਕਲੂਗਾ, ਟੱਕੇ ਰਹੋ। ਚਲੋ
ਤੁਸੀਂ ਕਰ ਲਓ ਜੀ ਮਾਨਾ ਮੇਰੀ ਕਮੀਜ਼ ਪਰ ਲੱਖੋਂ ਦਾਗ ਹੈ ਪਰ ਖੁਦਾ ਦਾ ਸ਼ੁਕਰ ਹੈ ਕੋਈ ਧੱਬਾ ਨਹੀਂ ਸਾਡੇ ਧੱਬੇ ਨਹੀਂ ਹੈਗੇ ਤੁਹਾਡੇ ਕੋਲ ਧੱਬੇ ਨੇ ਇਹ ਧੱਬਾ ਇਸ ਗੱਲ ਨਹੀਂ ਕਿਉਂਕਿ ਕਮੀਜ਼ ਹੈ ਪਾਟਣ ਵਾਲੀ ਹੈ ਮਾਨਯੋਗ ਧੱਬਾ ਨਹੀਂ ਹੈ ਕਮੀਜ਼ ਹੀ ਪਾਟ ਜਾਣੀ ਧੱਬਾ ਕਿੱਥੇ ਰਹਿ ਜਾਣਾ ਤੁਸੀਂ ਆਪਾਂ ਛੱਡ ਲਈ ਹੈ ਚਲੋ ਬਾਜਵਾ ਜੀ ਚੇਅਰ ਨੂੰ ਡਿਸਕ ਕਰੋ ਚਲੋ ਗੱਲ ਆਪਾਂ ਸਿੱਧਾ ਇੱਧਰ ਨੂੰ ਕਰੀਏ ਜੀ ਗੱਲ ਚੇਅਰ ਨੂੰ ਡਿਸਕ ਕਰੋ ਅੱਛਾ ਚਲੋ ਇਹ ਕਰ ਲੈਨੇ ਹੁਣ ਇਹ ਦੱਸੋ ਹਾਂ ਤੁਹਾਡੇ ਜਿਹੜੇ ਆਪ ਦਾ ਉਹ ਤੁਹਾਡਾ ਹੈ ਉਹ ਇਹ ਅਰਵਿੰਦ ਕੇਜਰੀਵਾਲ ਸਾਹਿਬ ਉਹਨੇ ਗਰੰਟੀ ਦਿੱਤੀ ਕਿ 20,000 ਕਰੋੜ ਰੁਪਈਆ ਮੈਂ ਤੁਹਾਨੂੰ ਰੇਤ ਚੋਂ ਇਕੱਠਾ ਕਰਕੇ ਦਿਉਂ ਹਰ ਸਾਲ ਦਾ ਕਿੰਨੇ ਹੋਏ ਨੇ ਕਿੰਨੇ ਹੋਏ ਨੇ ਕਿੰਨੇ ਹੋਏ ਨੇ ਦੱਸੂਗਾ ਕਿਹੜੇ ਕਿਹੜੇ ਮਾਫੀਏ ਫੜੇ ਨੇ ਔਰ ਕੌਣ ਕੌਣ ਨੇ ਔਰ ਚੰਨੀ ਵੀ ਨਾਮ ਹੈ ਚੰਨੀ ਦਾ ਨਾਮ ਹੈ ਉਹ ਚ ਔਰ ਚੰਨੀ ਦੇ ਜਿਹੜੇ ਚਹੇਤੇ ਨੇ ਇੱਥੇ ਬੈਠੇ ਨੇ ਥੋੜਾ ਮੂੰਹ ਪਰਾ ਕਰ ਲੈਂਦੇ ਉਦੋਂ ਜਦੋਂ ਤੇਰੀ ਗੱਲ ਹੁੰਦੀ ਹੈ ਸਾਰੇ ਹੈਗੇ ਨੇ ਕੋਈ ਗੱਲ ਸਾਰੇ ਹੈਗੇ ਨੇ ਮੈਂ ਕਹਿੰਦਾ ਮੈਂ ਕਿਹਾ ਜੀ ਚਿੱਠੇ ਐਡੇ ਐਡੇ ਨੇ ਤੁਸੀਂ ਦੇਖੋਗੇ ਜਿਹੜੀਆਂ ਪਬਲਿਕ ਮਾਈਨਾਂ ਅਸੀਂ ਚਲਾਤੀਆਂ 5.5 ਫੁੱਟ ਵਾਲੀਆਂ ਪਹਿਲਾਂ ਕਿਉਂ ਨੀ ਚਲਾਈਆਂ ਹੁਣ 9.5 ਨੂੰ ਚਲਾਈਆਂ ਨਹੀਂ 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 5.5 ਰੁਪਏ ਫੁੱਟ ਉੱਥੋਂ ਮਿਲਦਾ ਇੰਨੀ ਕਾਲੀ ਮੱਚੀ ਵੀ ਭਗਵੰਤ ਮਾਨ ਨੂੰ ਗਾਲਾਂ ਕੱਢਣ ਦਾ ਟਾਈਮ ਮਿਲ ਗਿਆ G20 ਕੈਂਸਲ ਹੋ ਗਿਆ ਕਰੋ ਤੁਹਾਡੇ MP ਨੇ ਪ੍ਰੈਸ ਕਾਨਫਰੰਸ ਕਰਤੀ ਮੈਨੂੰ ਗਾਲਾਂ ਕੱਢਣ ਦੀ ਇੰਨੀ ਕਾਲੀ ਕਾਹਦੀ ਹੁੰਦੀ ਹੈ ਕਾਗਜ਼ ਪੱਤਰ ਵੀ ਦੇਖ ਲਿਆ ਬਾਜਵਾ ਸਾਹਿਬ ਅੱਖਾਂ ਮਿਲਾਓ ਉਹ ਅੱਖਾਂ ਹੀ ਮਿਲਾ ਰਹੇ ਹਾਂ ਮੋਗੇ ਐਸਐਸਪੀ ਕਿਹਨੇ ਥੋੜਾ ਰਹੇ ਹਾਂ ਅੱਖਾਂ ਮਿਲਾ ਰਹੇ ਹਾਂ ਗੱਲ ਆਪ ਦੀ ਗੱਲ ਕੀਤੀ ਹੈ ਸੀਚੇਵਾਲ ਦੀ ਗੱਲ ਕੀਤੀ ਦੋ ਜਵਾਬ ਲਓਗੇ ਐਕਸ਼ਨ ਉਹਨਾਂ ਤੇ ਦਾਦਾ ਜੀ ਮਿੱਤਲ ਤੇ ਲਵਲੀ ਵਾਲੇ ਇਹਨਾਂ ਦੀ ਗੱਲ ਦਾ ਕੋਈ ਜਵਾਬ ਅੱਛਾ ਇਹਨਾਂ ਦੀ ਗੱਲ ਟਵੀਟੀ ਖੇਡਦੇ ਆ ਨਹੀਂ ਇਹ ਪਾਕਿਸਤਾਨ ਨੂੰ ਆਏ ਨਹੀਂ ਨਹੀਂ ਇਹਨਾਂ ਦੀ ਗੱਲ ਦਾ ਕੋਈ ਜਵਾਬ ਕੋਈ ਪਤਾ ਨੀ ਕੀ ਕਹਿੰਦੇ ਇਹ ਤਾਂ ਕਦੇ ਕਿਤੇ ਜਾਇਆ ਹੁੰਦੇ ਕਦੇ ਕਿਤੇ ਜਾਇਆ ਹੁੰਦੇ ਇਹਨਾਂ ਦੀ ਗੱਲ ਦਾ ਜਵਾਬ ਨਹੀਂ ਇਹਨਾਂ ਨੂੰ ਟਾਈਮ ਮਿਲ ਜਾਏ ਤਾਂ ਤੁਰ ਜਾਂਦੇ ਨੇ ਹਟਾਓ ਸਰ ਇਹਨਾਂ ਨੂੰ ਸਪੀਕਰ ਸਾਹਿਬ ਟਾਈਮ ਪੂਰਾ ਹੋ ਗਿਆ ਭਗਵੰਤ ਸਿੰਘ ਮਾਨ ਬਾਜਵਾ ਜੀ ਓਏ ਚੱਚਾ ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਤੇ ਚਲੇ ਜਾਣ ਸ਼ਾਂਤੀ ਬੈਠੋ ਮੈਂਬਰ ਸਭਾ ਬੈਠੋ ਖਹਿਰਾ ਸਾਹਿਬ ਬੈਠੋ ਤੁਸੀਂ ਬੈਠੋ ਸਰ ਸਾਰੇ ਸੀਐਮ ਸਾਹਿਬ ਨੂੰ ਆਨ ਕਰੋ ਬੈਠੋ ਬਾਜਵਾ ਜੀ ਚੇਅਰ ਨੂੰ ਅਡਰੈਸ ਕਰੋ ਜੀ ਬਾਜਵਾ ਸਾਹਿਬ ਚੇਅਰ ਨੂੰ ਅਡਰੈਸ ਕਰੋ ਟਾਈਮ ਹੋਣ ਵਾਲਾ ਹੈ ਹਾਂਜੀ ਸਰ ਮੈਂ ਤੁਹਾਡੇ ਨਾਲ ਜੀ ਜੀ ਇੱਕ ਜੀ ਸਰ ਹੁਣ ਅਗਲੀ ਗੱਲ ਸੁਣ ਲਓ ਛੱਡ ਲਓ ਇਸ ਗੱਲ ਨੂੰ ਮੈਂ ਤੇ ਇਹਨਾਂ ਨੂੰ ਕੋਈ ਜੀ ਜੀ ਤੁਸੀਂ ਚੇਅਰ ਚਲੋ ਛੱਡੀਏ ਆਪਾਂ ਗੱਲ ਨੂੰ ਸਾਡੀ ਜੀ ਦੂਜੀ ਗੱਲ ਇਹਨਾਂ ਬਿਜਲੀ ਦੀ ਗੱਲ ਕੀਤੀ ਸੀ ਬਹੁਤ ਖੁਸ਼ੀ ਵਾਲੀ ਗੱਲ
जिहड़ी तुसी कीती है, बट मैं भी पुछना चाहना 22,000 करोड़ रुपए का जिहड़ा PSPCL का घाटा है कि पूरा करोगे जी, पैसे दोगे? खदशा सारे पंजाब नूं, असी तां मैं पुछना सारे पंजाब नूं खदशा कि ऐतकी झोने विच बिजली नहीं आनी, ऑलरेडी कट शुरू ने 500 करोड़ रुपया है सारे पंजाब च, सारे पंजाब। मानयोग मेंबर साहिबान अपनी अपनी सीटां ते बैठण, बैठ ते ओ मेनू बोल ते लैण दो। धालीवाल साहब सीट ते बैठो, धालीवाल साहब सीट ते बैठो, सीट ते बैठो। 500 करोड़ रुपया, 500 करोड़ रुपया PSPCL ने अपने तनखावां वास्ते बैंक तो चुकिया, तुसीं किहड़ियां गल्लां करी जांदे? ठीक है बाजवा साहब, थैंक यू। लंच तो बाद सही।